ਦੋ ਕਾਰਾਂ ਦੀ ਜ਼ਬਰਦਸਤ ਟੱਕਰ ਹੋਈ ਹੈ ਜਿਸ ਦੇ ਵਿੱਚ ਇੱਕ ਕਾਰ ਸੜਕ ਦੇ ਉੱਤੇ ਹੀ ਪਲਟੀ ਹੋ ਗਈ ਹੈ। ਜਾਣਕਾਰੀ ਅਨੁਸਾਰ ਕਿਹਾ ਜਾ ਰਿਹਾ ਹੈ ਕਿ ਸੜਕ ਦੇ ਕਿਨਾਰੇ ਤੇ ਇੱਕ ਕਾਰ ਖੜੀ ਸੀ ਤੇ ਪਿੱਛੋਂ ਦੀ ਆਈ ਇੱਕ ਤੇਜ਼ ਰਫ਼ਤਾਰ ਕਾਰ ਨੇ ਪਹਿਲਾਂ ਤਾਂ ਉਸ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਜੋ ਪਿੱਛੋਂ ਆ ਕੇ ਕਾਰ ਵੱਜਦੀ ਹੈ ਉਹ ਸੜਕ ਦੇ ਵਿਚਕਾਰ ਜਾ ਕੇ ਪਲਟੀ ਹੋ ਜਾਂਦੀ ਹੈ। ਹਾਲਾਂਕਿ ਜਿਸ ਦੇ ਵਿੱਚ ਚਾਲਕ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਤੇ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਫਲਾਈਓਵਰ ਦੇ ਉੱਪਰ ਇਹ ਹਾਦਸਾ ਵਾਪਰਿਆ। ਮੋਹਾਲੀ ਤੋਂ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਦੋ ਕਾਰਾਂ ਦੀ ਜ਼ਬਰਦਸਤ ਟੱਕਰ ਹੋਈ ਹੈ ਤੇ ਟੱਕਰ ਇੰਨੀ ਭਿਆਨਕ ਸੀ ਕਿ ਇੱਕ ਕਾਰ ਸੜਕ ਦੇ ਕਿਨਾਰੇ ਦੇ ਉੱਤੇ ਖੜੀ ਸੀ ਤੇ ਪਿੱਛੋਂ ਆ ਕੇ ਦੂਸਰੀ ਵੱਜਦੀ ਹੈ। ਜਿਹਨੇ ਪਿੱਛੋਂ ਟੱਕਰ ਮਾਰੀ ਹੁੰਦੀ ਹੈ ਉਹ ਸੜਕ ਦੇ ਗੱਬੇ ਜਾ ਕੇ ਪਲਟੀ ਹੋ ਜਾਂਦੀ ਹੈ। ਹਾਲਾਂਕਿ ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ ਕਿ ਟੱਕਰ ਕਿੰਨੀ ਭਿਆਨਕ ਰਹੀ ਹੋਵੇਗੀ। ਦੱਸ ਦਈਏ ਕਿ ਸੇਮ ਇਸੀ ਜਗ੍ਹਾ ਦੇ ਉੱਤੇ ਬੀਤੇ ਦਿਨਾਂ ਵੀ ਇੱਕ ਟਰਾਲੇ ਦੇ ਵਿੱਚ ਕਾਰ ਵੱਜੀ ਸੀ। ਹਾਲਾਂਕਿ ਟਰਾਲਾ ਅੱਗੇ ਜਾ ਰਿਹਾ ਸੀ ਤੇ ਪਿੱਛੋਂ ਦੀ ਆਈ ਇੱਕ ਤੇਜ਼ ਰਫ਼ਤਾਰ ਕਾਰ ਟਰਾਲੇ ਦੇ ਅੰਦਰ ਵੜ ਗਈ ਸੀ ਤੇ ਉਸ ਤੋਂ ਬਾਅਦ ਟਰਾਲੇ ਨੂੰ ਭਿਆਨਕ ਤਰੀਕੇ ਦੇ ਨਾਲ ਅੱਗ ਲੱਗ ਜਾਂਦੀ ਹੈ ਜਿਸ ਦੇ ਵਿੱਚ ਚਾਲਕ ਦੇ ਵੱਲੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ ਗਈ ਸੀ। ਤਾਂ ਸੇਮ ਉਸੀ ਜਗ੍ਹਾ ਦੇ ਉੱਤੇ ਹੁਣ ਬੀਤੀ ਰਾਤ ਵੀ ਇੱਕ ਹਾਦਸਾ ਵਾਪਰਿਆ। ਦੋ ਕਾਰਾਂ ਦੀ ਜ਼ਬਰਦਸਤ ਟੱਕਰ ਹੋਈ ਹੈ ਜਿਸ ਦੇ ਵਿੱਚ ਚਾਲਕ ਗੰਭੀਰ ਰੂਪ ਨਾਲ ਜ਼ਖਮੀ ਹੋਇਆ। ਤਾਂ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ ਹੈ। VR ਪੰਜਾਬ ਮੋਲ ਦੇ ਬਿਲਕੁਲ ਸਾਹਮਣੇ ਫਲਾਈਓਵਰ ਦੇ ਉੱਪਰ ਇਹ ਹਾਦਸਾ ਵਾਪਰਿਆ। ਸਾਨੂੰ ਲੱਗਾ ਜੀ ਇੱਕ ਘੰਟਾ ਪਹਿਲਾਂ ਲੱਗਿਆ ਪਤਾ। ਅੱਛਾ ਕਿਹਦੇ ਨਾਲ ਹੋਇਆ ਜੀ? ਇਹਦਾ ਗੱਡੀ ਸੀ ਖਰਾਬ ਹੋਈ ਖੜੀ ਇੱਕ। ਅੱਛਾ ਜੀ ਹਾਂ, ਕਿਹੜੇ ਰਾਤ ਆਗ ਲੱਗੀ ਟਰਾਲੇ? ਮੈਂ ਉਹਦੇ ਬਾਰੇ ਤੁਹਾਨੂੰ ਪਤਾ ਨਹੀਂ ਹੈ। ਪਿੱਛੋਂ ਇਹਦੇ ਜਿਹੜੇ ਆਇਆ ਐਕਸੀਡੈਂਟ ਹੋਇਆ ਸੀ। ਕਿੰਨੇ ਕੁ ਬੰਦੇ ਸੀ? ਇੱਕੋ ਬੰਦਾ ਸੀਗਾ। ਬੰਦਾ ਠੀਕ ਠਾਕ ਹੈ? ਬੰਦਾ ਠੀਕ ਠਾਕ ਹੈ ਬਿਲਕੁਲ। ਹਾਂਜੀ ਬਿਲਕੁਲ ਠੀਕ ਠਾਕ ਹੈ। ਰਵੀ ਕਹਿਣਾ ਬਚਾ ਹੋ ਗਿਆ ਬਹੁਤ ਬਹੁਤ।